चवर शतर तख्त दे मालक साहेब श्री गुरु ग्रंथ साहेब जी दी पवित्र गोद विच विराजमान गुरु स्वरूप गुरु प्यारी खालसा साध संगत जी फतेह प्रवान करो। वाहगुरु जी का खालसा वाहगुरु जी की फतेह। ओं आद रूप अनाद स्वरूप अनंगी अनामे त्रिभंगी त्रिकामे त्रिवर्गं त्रिबाद्ये अगंजे अगाद्ये शुभं सर्वभागे सो सर्वा अनुरागे। ओंग दा मतलब हुंदा रख्या करन वाला, जेदा फैला बड़ा है, जेदे फैला दा ताकत दा कोई अंत नहीं। और गुरु ग्रंथ साहिब ने भी ये गल मनी है। ओंग साध सतगुर नमस्कारं, गुरु ग्रंथ साहिब ने भी ये बयान कीता है। ओंकार एको रव रहया, सारी दुनिया विच ओ एक ओंकार रविया होया है। जदों प्रभु तो ये आवाज पैदा हुई है ना, हुण जिन्हां नूं इस आवाज दे फैला दा ज्ञान होया, ये आवाज विसर्जित हुई है, फैली है, सजे सजे साधुआं सतपुरशां नूं मालूम हुई है। ये आवाज सहजे सहजे पकड़ विच आई है धार्मिक आगुआं दे ते हिंदुआं ने इहदा नाम रख दिता ओम। ओंग दा नाम रख दिता ओम। मुहम्मद वर्गियां मुसलमान वीरां दी पकड़ विच आई, इस्लाम दी पकड़ विच आई ते नाम रख दिता अल्लाहु अकबर, अल्लाह अल्लाह होण लग पई। गुरु नानक साहब दुनिया ते अवतार लेंदे ने और इस ओंग दा नाम रख दिता आश्चर्य रूप वाहे गुरु। ए ओ तरंग है, ए ओ आवाज है जेदे तो सृष्टि पैदा हुई है। प्रथम काल जब करा पसारा, ओंकार ते सृष्ट उपारा, दसम पातशाह भी कहिंदे ने। ओस परमात्मा ने ओंग एक शब्द करके सृष्टि पैदा कीती है, इस करके जड़ आद रूप है साडा। सानू पैदा करन वाला अनाद स्वरूप है। जे ओ सारिया दा आद है ना, ते सारिया दे अंत विच भी ओ है। दुनिया की पैदाइश तो पहला है ते दुनिया के अंत तो बाद भी मौजूद है। आ भली प्रकार दे नाल नाद शब्द रूप भी ओ है। जिन्ने भी नाद साजवाज ने ओ भी ओ आप है। जिन्ने भी शब्द तुहाडी जबान तो पशु पंछियां दी अपनी जबान तो निकलते ने, नाद रूप शब्द रूप भी ओ है। क्योंकि जिथे वो नहीं उथे शब्द मुक जाता है। जे वो नहीं ते जबान ठंडी पै जाती है। जब लग तेल दिवै मुख बाती, तब सूझै सब कोई। तेल जलै बाती ठहरानी, सूना मंदर होई। जबान दा दीवा जाना ही बुझ, जे वो ना रहा वो नेड़े ना होया ते शाही ना रहे ते ए जबान जेड़ी बत्ती वांगू चलती है बंद हो जावेगी। तू शब्द रूप है, ऐसा तेरा स्वरूप है। आद तो रहत अनाद तेरा स्वरूप है। जेदे आद दा ज्ञान ही नहीं, तेरे जन्म दे हड़े दा नहीं पता लगा किसे नू, ना तेरे अंत दा किसे नू पता है। अनंगी अनामे अनंगी अन अंग
ਅੰਗਾਂ ਤੋਂ ਰਹਿਤ, ਅਨਾਮੇ ਅਨ ਨਾਮ, ਨਾਮ ਤੋਂ ਰਹਿਤ ਅਨਾਮ, ਤੇਰਾ ਨਾਮ ਕੋਈ ਨਹੀਂ ਹੇ ਪ੍ਰਭੂ, ਤੇਰਾ ਅੰਗ ਕੋਈ ਨਹੀਂ। ਉਹ ਅੰਗ ਸਰੂਪ ਹੈ, ਆਦਿ ਹੈ ਸਾਰਿਆਂ ਤੋਂ, ਤ੍ਰਿਪੰਗੀ ਤ੍ਰਿਭੰਗੀ ਤ੍ਰਿਕਾਮੇ, ਤ੍ਰ ਤਿੰਨ ਭਵਨ ਤਿੰਨ ਲੋਕ ਤੇ ਭੰਗ, ਉਹਨਾਂ ਨੂੰ ਭੰਗ ਕਰਨ ਵਾਲਾ, ਕੇਵਲ ਧਰਤੀ ਨੂੰ ਹੀ ਨਹੀਂ, ਮਾਤ ਲੋਕ ਪਾਤਾਲ ਲੋਕ ਨੂੰ ਵੀ ਜਿਹੜਾ ਭੰਗ ਕਰ ਸਕਦਾ, ਖਤਮ ਕਰ ਸਕਦਾ, ਮੁਕਾ ਸਕਦਾ, ਮਾਰ ਸਕਦਾ, ਭਾਵੇਂ ਉਹ ਇੰਦਰ ਦੀ ਪੁਰੀ ਹੈ, ਭਾਵੇਂ ਬ੍ਰਹਮੇ ਦਾ ਲੋਕ ਹੈ, ਭਾਵੇਂ ਵਿਸ਼ਨ ਲੋਕ ਹੋਵੇ ਤੇ ਭਾਵੇਂ ਸ਼ਿਵ ਜੀ ਦਾ ਕੋਈ ਲੋਕ ਹੋਵੇ, ਕਹਿੰਦੇ ਹਰ ਜਗ੍ਹਾ ਤੇਰਾ ਡੰਕਾ ਹੈ, ਹਰ ਲੋਕ ਨੂੰ ਮਾਰਨ ਦੇ ਕਾਲ ਕਰਨ ਦੇ ਤੂੰ ਸਮਰੱਥ ਹੈ। ਤ੍ਰਿਭੰਗੀ ਤਿੰਨਾਂ ਲੋਕਾਂ ਨੂੰ, ਤਿੰਨਾਂ ਗੁਣਾਂ ਨੂੰ, ਰਜੋ ਤਮੋ ਸਤੋ ਨੂੰ ਭੰਗ ਕਰਕੇ ਤੁਰਿਆ ਸੰਤ ਦੀ ਅਵਸਥਾ ਬਣਾਈ ਹੈ, ਮਾਇਆ ਤੋਂ ਉੱਤੇ ਜਿਹੜੀ ਤੁਰਿਆ ਅਵਸਥਾ ਬਣਾਈ ਹੈ, ਵਿਕਾਰਾਂ ਨੂੰ ਖਤਮ ਕਰਕੇ ਤੂੰ ਬਣਾਉਣ ਵਾਲਾ ਹੈ। ਤ੍ਰਿਕਾਮੇ ਤਿੰਨ ਧਰਮ ਉੱਤਮ ਨੇ, ਧਰਮ ਅਰਥ ਮੋਖ, ਧਾਰਮਿਕ ਹੋਣਾ, ਗਿਆਨ ਹੋਣਾ, ਮੋਕਸ਼ ਮੁਕਤੀ ਹੋਣੀ, ਇਹ ਤਿੰਨਾਂ ਦਾ ਦਾਤਾ ਤੂੰ ਹੈ। ਗਿਆਨ ਵੀ ਤੂੰ ਬਖਸ਼ਦਾ ਹੈ, ਧਰਮ ਵਿੱਚ ਪਰਪੱਕ ਰਹਿਣ ਦੀ ਦ੍ਰਿੜਤਾ, ਧਰਮ ਵਿੱਚ ਪਰਪੱਕ ਰਹਿਣ ਦੀ ਬਰਕਤ ਤਾਕਤ ਵੀ ਤੂੰ ਹੀ ਬਖਸ਼ਦਾ ਹੈ, ਅੰਤ ਨੂੰ ਮੁਕਤੀ ਦਾਤਾ ਹੈ, ਕਾਮਨਾ ਕਾਮ ਬਖਸ਼ਣ ਵਾਲਾ, ਕਾਮਨਾ ਪੂਰੀ ਕਰਨ ਵਾਲਾ ਤੂੰ ਹੈ। ਤ੍ਰਿਵਰਗੰ ਤ੍ਰਿਵਾਦੇ ਅਗੰਜੇ ਅਗਾਧੇ, ਸੁਭੰ ਸਰਬ ਭਾਗੇ ਸੋ ਸਰਬਾਨੁਰਾਗੇ। ਤ੍ਰਿਵਰਗੰ ਧਰਮ ਅਰਥ ਕਾਮ, ਧਰਮ ਵਿੱਚ ਜਿਹੜਾ ਪਰਪੱਕ ਹੋਵੇ, ਜਿਹਨੂੰ ਗਿਆਨ ਹੋਵੇ, ਕਾਮ ਉਹਦੀ ਕਾਮਨਾ ਪੂਰੀ ਹੁੰਦੀ ਹੈ। ਜਿਹੜਾ ਧਰਮ ਵਿੱਚ ਪੱਕਾ ਹੈ, ਜਿਹਦੇ ਕੋਲ ਗੁਰੂ ਦਾ ਗਿਆਨ ਹੈ, ਉਹ ਜੋ ਮੰਗੇ ਗੁਰੂ ਪਾਸੋਂ ਮਿਲਦਾ ਹੈ। ਇਉਂ ਸਾਹਿਬ ਫਰਮਾਉਂਦੇ ਨੇ, ਇਹ ਤਿੰਨੇ ਤੇਰੇ ਹੁਕਮ ਦੇ ਬੱਧੇ ਨੇ, ਜਿਨ੍ਹਾਂ ਨੂੰ ਤੂੰ ਬਖਸ਼ੇ ਉਹਨਾਂ ਨੂੰ ਹੀ ਮਿਲਦੇ ਨੇ। ਦੂਸਰਾ ਭਾਵ ਸਮਝਿਓ, ਤ੍ਰਿਵਰਗੰ ਸ਼ਿਵਜੀ, ਬ੍ਰਹਮਾ ਅਤੇ ਵਿਸ਼ਨ ਆਪਣੇ ਆਪ ਵਿੱਚ ਬੜੀ ਵੱਡੀ ਤਾਕਤ ਨੇ, ਕਿਉਂਕਿ ਅਵਤਾਰੀ ਲੋਕ ਨੇ। ਕਹਿੰਦੇ ਤ੍ਰਿਵਰਗੰ ਤ੍ਰਿਵਾਦੇ, ਤਿੰਨਾਂ ਨੂੰ ਬੰਨਿਆ ਹੋਇਆ ਤੂੰ, ਤੇਰੇ ਹੁਕਮ ਦੇ ਬੱਝੇ ਹੋਏ ਨੇ। ਹੇ ਅਕਾਲ ਪੁਰਖ, ਤਿੰਨਾਂ ਨੂੰ ਬੰਨ ਕੇ ਬੈਠਾ, ਤਿੰਨ ਲੋਕ, ਦੇਵ ਲੋਕ, ਮਾਤ ਲੋਕ, ਪਾਤਾਲ ਲੋਕ, ਤ੍ਰਿਵਾਦੇ, ਤਿੰਨੇ ਲੋਕ ਤੇਰੇ ਹੁਕਮ ਵਿੱਚ ਕਾਰ ਵਿਵਹਾਰ ਕਰਦੇ ਨੇ, ਤੇਰੇ ਬੰਨੇ ਹੋਏ ਨੇ। ਤਿੰਨ ਹਸਤੀਆਂ, ਦੇਵਤੇ, ਦੈਂਤ, ਮਨੁੱਖ, ਤ੍ਰਿਵਾਦੇ ਤੂੰ ਖਤਮ ਕਰਨ ਵਾਲਾ ਹੈ, ਵੱਧ ਕਰਨ ਵਾਲਾ, ਅੰਤ ਕਰਨ ਵਾਲਾ। ਅਗੰਜੇ ਅਗਾਧੇ, ਅੱਗ ਕਹਿੰਦੇ ਨੇ ਭੂਮੀ ਨੂੰ, ਅੱਗ ਕਹਿੰਦੇ ਨੇ ਪਰਬਤ ਨੂੰ, ਜਿੱਥੇ ਤੂੰ ਧਰਤੀ ਬਣਾਉਣਾ ਹੈ ਉੱਥੇ ਤੂੰ ਬੜੇ ਬੜੇ ਪਹਾੜ ਬਣਾਏ ਨੇ, ਔਰ ਜਿੱਥੇ ਤੂੰ ਧਰਤੀ ਤੇ ਪਹਾੜ ਸਿਰਜਦਾ, ਅਗੰਜੇ ਅਗਾਧੇ, ਇਹਨਾਂ ਨੂੰ ਅਗੰਜ, ਇਹਨਾਂ ਨੂੰ ਨਾਸ਼ ਵੀ ਕਰ ਦਿੰਦਾ ਹੈ, ਇਹਨਾਂ ਨੂੰ ਗਰਕ ਵੀ ਕਰਨ ਦੀ ਤੂੰ ਸਮਰੱਥਾ ਰੱਖਦਾ ਹੈ, ਆਪ ਤੂੰ ਅਗੰਜੇ ਕੱਟਣ ਤੋਂ ਰਹਿਤ ਹੈ। ਲੋਕਾਂ ਵਾਂਗੂ ਤੂੰ ਮਰਦਾ ਨਹੀਂ, ਅਗਾਧੇ ਗੈਰ ਗੰਭੀਰ, ਡੂੰਘਾ ਹੈ ਤੇਰਾ ਗਿਆਨ ਕਿਸੇ ਨੂੰ ਨਹੀਂ। ਸੁਭੰ ਸਰਬ ਭਾਗੇ, ਸੁਭੰ ਸ਼੍ਰੇਸ਼ਟ, ਸਰਬ ਸਾਰਿਆਂ ਨੂੰ ਭਾਗੇ, ਸ਼੍ਰੇਸ਼ਟ ਭਾਗਾਂ ਵਾਲੇ ਬਣਾਉਣਾ। ਕਹਿ ਦਿੰਦੇ ਨਾ ਜੀ, ਇਹਦੇ ਬੜੇ ਚੰਗੇ ਕਰਮ ਨੇ, ਬੜਾ ਸੁੱਖ ਲੈ ਰਿਹਾ, ਕਹਿੰਦੇ ਤੇਰਾ ਹੀ ਦਿੱਤਾ ਹੈ, ਚੰਗੇ ਭਾਗ ਲਿਖਣ ਵਾਲਾ ਹੈ, ਔਰ ਉਹਨਾਂ ਦੇ ਚੰਗੇ ਭਾਗ ਨੇ ਜਿਨ੍ਹਾਂ ਨੂੰ ਤੂੰ ਮਿਲ ਜਾਵੇਂ। ਗੁਰੂ ਨਾਨਕ ਜਿਹੜੇ ਤੇਰੇ ਦਰਸ਼ਨ ਕਰ ਲੈਣ, ਸੁਭੰ ਸਰਬ ਭਾਗੇ, ਉਹਨਾਂ ਦੇ ਭਾਗ ਬੜੇ ਚੰਗੇ ਨੇ। ਸੋ ਸਰਬਾ ਅਨੁਰਾਗੇ, ਅਨੁਰਾਗ ਦਾ ਮਤਲਬ ਹੈ ਪ੍ਰੇਮ,
ਔਰ ਉਹ ਜਿਹੜਾ ਪਰਮਾਤਮਾ ਹੈ ਸੋ ਸਰਬਾ ਸੋ ਕਹਿੰਦੇ ਨੇ ਭਲੀ ਪ੍ਰਕਾਰ ਦੇ ਨਾਲ ਸਾਰਿਆਂ ਦਾ ਪ੍ਰੇਮ ਰੂਪ ਹੈ, ਸਾਰਿਆਂ ਨਾਲ ਪ੍ਰੇਮ ਕਰਦਾ ਹੈ ਔਰ ਸਾਰੇ ਉਹਦੇ ਨਾਲ ਪ੍ਰੇਮ ਕਰਦੇ ਨੇ, ਉਹਨੂੰ ਧਿਆਉਂਦੇ ਨੇ, ਉਹਨੂੰ ਯਾਦ ਕਰਦੇ ਨੇ। ਤ੍ਰ ਭੁਗਤ ਸਰੂਪ ਹੈ, ਅਸ਼ਿਜ ਹੈ, ਅਸ਼ੂਤ ਹੈ ਕਿ ਨਰਕੰ ਪ੍ਰਣਾਸ ਹੈ, ਪ੍ਰਤਿਉਲ ਪ੍ਰਵਾਸ ਹੈ। ਤ੍ਰ ਭੁਗਤ ਜਿਹਦਾ ਸਰੂਪ ਤਿੰਨਾਂ ਲੋਕਾਂ ਦੇ ਪਦਾਰਥਾਂ ਨੂੰ ਭੋਗਦਾ ਹੋਵੇ, ਸਾਡੇ ਕੋਲ ਤੇ ਉਹਨੇ ਭੋਗ ਨਹੀਂ, ਸਾਡੇ ਇੰਦਰੀਆਂ ਦੀ ਹਰ ਮੰਗ ਪੂਰੀ ਨਹੀਂ ਹੁੰਦੀ, ਸਾਡੀਆਂ ਅੱਖਾਂ ਬੜਾ ਕੁਝ ਮੰਗਦੀਆਂ ਨੇ ਨਹੀਂ ਮਿਲਦਾ, ਸਾਡੀ ਜ਼ਬਾਨ ਨੂੰ ਬੜੇ ਰਸ ਚਾਹੀਦੇ ਨੇ ਪਰ ਜਿੱਦਾਂ ਦਾ ਹਾਜ਼ਰ ਹੈ ਗੁਜ਼ਾਰਾ ਕਰਨਾ ਪੈਂਦਾ ਨਹੀਂ ਮਿਲਦਾ। ਹੇ ਪ੍ਰਭੂ, ਤਿੰਨਾਂ ਲੋਕਾਂ ਦੇ ਲੋਕ ਤੈਤੋਂ ਮੰਗ ਮੰਗ ਕੇ ਤੇਰੇ ਦਰ ਦੇ ਮੰਗਤੇ ਬਣ ਕੇ ਭੋਗ ਭੋਗਦੇ ਨੇ। ਅਸ਼ਿਜ ਹੈ, ਅਸ਼ੂਤ ਹੈ, ਸ਼ਿਜਣਾ ਖੁਰਦੇ ਜਾਣਾ, ਘਟਦੇ ਜਾਣਾ, ਕਹਿੰਦੇ ਤੂੰ ਘਟਦਾ ਨਹੀਂ, ਨਾ ਘਾਟ ਹੈ ਨਾ ਬਾਢ ਹੈ, ਨਾ ਘਾਟ ਬਾਢ ਹੋਤ ਹੈ, ਨਾ ਤੂੰ ਘਟਦਾ ਨਾ ਤੂੰ ਵੱਧਦਾ, ਇੱਕ ਸਮਾਨ ਹੈ। ਔਰ ਐਸੀ ਹਸਤੀ ਹੈ ਅਸ਼ੂਤ, ਜਿੱਥੇ ਤੂੰ ਨਾਸ਼ ਨਹੀਂ ਹੁੰਦਾ ਉੱਥੇ ਪਿੱਟਿਆ ਨਹੀਂ ਜਾਂਦਾ, ਤੇਰਾ ਸਪਰਸ਼ ਤੈਨੂੰ ਹੱਥ ਲਾ ਕੇ ਨਹੀਂ ਵੇਖਿਆ ਜਾ ਸਕਦਾ, ਮਾਣੀਦਾ ਤੈਨੂੰ ਫੁੱਲਾਂ ਦੀ ਖੁਸ਼ਬੂ ਵੱਲ, ਸ਼ੀਸ਼ੇ ਵਿੱਚ ਆਪਣੀ ਆਕਿਰਤੀ ਆਪਣਾ ਚਿਹਰਾ ਹੈ ਪਰ ਪਕੜ ਨਹੀਂ ਸਕਦੇ, ਇਸ ਕਰਕੇ ਤੂੰ ਛੂਣ ਤੋਂ ਹੱਥ ਲਾਉਣ ਤੋਂ ਰਹਿਤ ਹੈ। ਦੂਸਰਾ ਭਾਵ ਸਮਝਿਓ ਅਸ਼ੂਤ, ਕਾਲ ਉਹਦੇ ਸਰੂਪ ਨੂੰ ਛੂਹ ਨਹੀਂ ਸਕਦਾ, ਕਾਲ ਉਹਦੇ ਤਨ ਨੂੰ ਹੱਥ ਨਹੀਂ ਲਾ ਸਕਦਾ। ਅੱਗੇ ਕਹਿੰਦੇ ਨੇ ਕਿ ਨਰਕੰ ਪ੍ਰਣਾਸ਼ ਹੈ, ਨਰਕ ਸਾਰਿਆਂ ਲਈ ਦੁਖਦਾਇਕ ਨੇ, ਤੂੰ ਨਰਕਾਂ ਲਈ ਦੁਖਦਾਇਕ ਹੈ, ਨਰਕਾਂ ਦਾ ਵੀ ਨਾਸ਼ ਕਰ ਸਕਦਾ ਹੈ, ਤੇ ਜਿਹੜੇ ਤੇਰੇ ਪਿਆਰੇ ਨੇ ਨਾ ਉਹਨਾਂ ਦੇ ਤੂੰ ਪਾਪ ਨਾਸ਼ ਕਰਕੇ ਨਰਕਾਂ ਵਿੱਚ ਭੇਜਣ ਵਾਲੇ ਕਰਮਾਂ ਦਾ ਨਾਸ਼ ਕਰਕੇ ਉਹਨਾਂ ਨੂੰ ਨਰਕਾਂ ਤੋਂ ਰਹਿਤ ਕਰ ਲੈਣਾ ਹੈ। ਜਿਨ੍ਹਾਂ ਕਰਮਾਂ ਨੇ ਨਰਕਾਂ ਦਾ ਦੁਆਰ ਖੋਲਣਾ ਸੀ ਉਹ ਕਰਮ ਕੱਟ ਦਿੰਦਾ ਹੈ। ਕਿਤੇ ਜੋਗਾ ਸਿੰਘ ਚੱਲਿਆ ਹੋਵੇ ਨਰਕ ਵੱਲ ਚੜ੍ਹਨ ਲੱਗਾ ਵੇਸਵਾ ਦੀਆਂ ਪੌੜੀਆਂ, ਤੂੰ ਦਰਵਾਜ਼ੇ ਤੇ ਖਲੋ ਕੇ ਨਰਕਾਂ ਦੇ ਦੁਆਰ ਤੋਂ ਬਚਾ ਲੈਣਾ ਪਿਆਰਿਆਂ ਨੂੰ, ਐਸੀ ਤੇਰੀ ਸਮਰੱਥਾ ਹੈ। ਪ੍ਰਤਿਉਲ ਪ੍ਰਵਾਸ ਹੈ, ਪ੍ਰਿਥਵੀ ਉਲ ਅਸਮਾਨ ਸਮਸਤ ਜਗ੍ਹਾ ਦੇ ਉੱਤੇ ਤੇਰਾ ਵਾਸਾ ਹੈ। ਨਿਰੁਕਤ ਪ੍ਰਭਾ ਹੈ, ਸਦੈਵੰ ਸਦਾ ਹੈ, ਬਿਭੁਗਤ ਸਰੂਪ ਹੈ, ਪ੍ਰਯੁਗਤ ਅਨੂਪ ਹੈ। ਨਿਰੁਕਤ ਤੇਰੀ ਪ੍ਰਭਾ, ਤੇਰੀ ਚਮਕ ਦੇ ਬਾਰੇ, ਤੇਰੀ ਤਾਕਤ ਦੇ ਬਾਰੇ ਜਦੋਂ ਕੋਈ ਸਾਧੂਆਂ ਸੰਤਾਂ ਨੂੰ ਪੁੱਛਦਾ ਨਿਰੁਕਤ ਨਿਰ ਉੱਤਰ ਹੋ ਜਾਂਦੇ ਨੇ, ਤੇਰੇ ਬਾਰੇ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਸਦੈਵੰ ਸਦਾ ਹੈ, ਇੱਕ ਗੱਲ ਦਾ ਗਿਆਨ ਹੈ ਵੀ ਤੇਰੀ ਪ੍ਰਭਾ, ਤੇਰਾ ਤੇਜ ਪ੍ਰਤਾਪ, ਤੇਰੀ ਜਿਹੜੀ ਤਾਕਤ ਹੈ ਸਦੈਵੰ ਸਦਾ ਹੈ, ਸਦਾ ਤੋਂ ਹੀ ਮੌਜੂਦ ਹੈ, ਰਵੇਗੀ ਵੀ, ਸਦਾ ਹੀ ਤੇਰਾ ਪ੍ਰਤਾਪ ਮੌਜੂਦ ਹੈ। ਇਹ ਨਹੀਂ ਪਤਾ ਕਿੰਨਾ ਕੁ ਹੈ, ਇਹ ਨਹੀਂ ਪਤਾ ਕਿੰਨੀ ਤੇਰੀ ਤਾਕਤ ਹੈ ਸਦਾ ਹਮੇਸ਼ਾ। ਤੇ ਜੇ ਅਰਬੀ ਵਿੱਚ ਪੜ੍ਹਨਾ ਹੋਵੇ ਤੇ ਸਦਾ ਨੂੰ ਕਹਿੰਦੇ ਨੇ ਆਵਾਜ਼, ਧਵਨੀ, ਸਦਾ ਨੂੰ ਕਹਿੰਦੇ ਨੇ ਤਰਲਾ। ਹੇ ਪ੍ਰਭੂ, ਤੇਰੀ ਆਵਾਜ਼ ਕਿੱਥੋਂ ਤੱਕ ਹੈ, ਤੇਰੇ ਸ਼ਬਦ ਦੀ ਪਹੁੰਚ ਤਾਕਤ ਕਿੱਥੋਂ ਤੱਕ ਹੈ, ਔਰ ਸਦਾ ਸਾਡਾ ਪੁਰਾਤਨ ਆਦਿ ਕਾਲ ਤੋਂ ਹੀ ਤੂੰ ਸਦਾ ਆਸਰਾ ਰੂਪ ਹੈ ਔਰ ਸਾਡੀ ਸਦਾ ਤੇਰੇ ਅੱਗੇ ਹੀ ਤਰਲਾ ਰਿਹਾ, ਤੇਥੋਂ ਹੀ ਮੰਗਿਆ। ਬਿਭੁਗਤ ਸਰੂਪ ਹੈ, ਕਾਲ ਆਦਿਕ ਤੇਰੇ ਸਰੂਪ ਨੂੰ ਭੋਗ ਨਹੀਂ ਸਕਦੇ,
ਸਾਡੇ ਸਾਰਿਆਂ ਦੇ ਤਨ ਨੂੰ ਕਾਲ ਭੋਗਦਾ ਹੈ, ਜਿਵੇਂ ਚਾਹੇ ਉਸ ਤਰ੍ਹਾਂ ਦੇ ਨਾਲ ਖਤਮ ਕਰਦਾ, ਖਾਤਮਾ ਕਰਦਾ, ਛੇਦਦਾ, ਭੰਜਦਾ, ਭੰਨਦਾ ਹੈ। ਤੂੰ ਅਭੁਗਤ ਹੈ, ਤੇਰੇ ਨੇੜੇ ਕਾਲ ਨਹੀਂ ਮੰਡਰਾ ਸਕਦਾ, ਤੈਨੂੰ ਕਦੇ ਵੀ ਕਾਲ ਭੁਗਤ ਕਰਮਾਂ ਦੀ ਮਾਰ ਨਹੀਂ ਭੁਗਤਾ ਸਕਦਾ, ਤੂੰ ਅਭੁਗਤ ਹੈ। ਪ੍ਰਯੁਗਤ ਅਨੂਪ ਹੈ, ਪ੍ਰਯੁਗਤ ਵਿਸ਼ੇਸ਼ ਕਰਕੇ ਸਾਰਿਆਂ ਨਾਲ ਜੁੜਿਆ ਹੈ, ਔਰ ਜਿਹਦੇ ਨਾਲ ਤੂੰ ਜੁੜਿਆ ਹੈ ਬੇਭੁਗਤ ਹੋ ਗਏ, ਉਹ ਵੀ ਕਰਮਾਂ ਦੀ ਮਾਰ ਤੋਂ ਮੁਕਤ ਹੋ ਗਏ, ਉਹਨਾਂ ਨੂੰ ਵੀ ਜਮਾਂ ਦੀ ਮਾਰ ਤੋਂ ਤੂੰ ਬਚਾਉਣਾ ਕੀਤਾ ਹੈ। ਪ੍ਰਯੁਗਤ ਅਨੂਪ ਉਪਮਾ ਤੋਂ ਰਹਿਤ ਤੇਰਾ ਸਰੂਪ ਸੁੰਦਰ ਹੈ, ਨਿਰੁਗਤ ਸਦਾ ਹੈ, ਬਿਭੁਗਤ ਪ੍ਰਭਾ ਹੈ, ਅਨੁਕਤ ਸਰੂਪ ਹੈ, ਪ੍ਰਯੁਗਤ ਅਨੂਪ ਹੈ। ਤੂੰ ਵੇਦਾਂ ਕੋਂ, ਧਾਰਮਿਕ ਗ੍ਰੰਥਾਂ ਤੋਂ ਹੇ ਸਾਹਿਬ ਨਿਰੁਕਤ ਧੀਰਿਆਂ ਹੈ, ਬੜੇ ਬੜੇ ਧਾਰਮਿਕ ਇਲਮ ਗ੍ਰੰਥ ਸਾਡੀ ਇਸ ਗੱਲ ਦਾ ਉੱਤਰ ਨਹੀਂ ਦੇ ਸਕੇ ਵੀ ਪ੍ਰਭੂ ਦੀ ਪਹੁੰਚ, ਪ੍ਰਭੂ ਦੀ ਸਦਾ, ਪ੍ਰਭੂ ਦੀ ਫਕੀਰੀ, ਪ੍ਰਭੂ ਦਾ ਸ਼ਬਦ ਸਦਾ ਕਦੋਂ ਤੋਂ ਹੈ, ਇਹ ਵੇਦ ਸ਼ਾਸਤਰ ਵੀ ਬਿਆਨ ਨਹੀਂ ਕਰ ਸਕੇ। ਉਹ ਤੇ ਇੱਕ ਰਸਤੇ ਨੇ ਰੱਬ ਤਾਂ ਹੀ ਜਾਣਦੇ, ਔਰ ਥੋੜ੍ਹਾ ਬਹੁਤ ਹੀ ਉਹਨਾਂ ਨੇ ਬਿਆਨ ਕੀਤਾ ਵੀ ਰੱਬ ਇਹਨਾਂ ਇਹਨਾਂ ਗੁਣਾਂ 'ਤੇ ਰੀਝਦਾ ਹੈ, ਸਾਰੇ ਦਾ ਸਾਰਾ ਰੱਬ ਬਿਆਨ ਨਹੀਂ ਹੁੰਦਾ ਹੈ। ਔਰ ਨਿਰੁਕਤ ਸਦਾ ਹੈ, ਵੇਦ ਲਿਖਣ ਵਾਲਾ ਬ੍ਰਹਮਾ ਬਿਆਸ ਤੇ ਬੀਬੀ ਲਕਸ਼ਮੀ, ਬੜੇ ਬੜੇ ਗਣੇਸ਼ ਵਰਗੇ ਦੇਵਤੇ ਤੇਰੀ ਤਾਕਤ ਨੂੰ ਵੇਖ ਕੇ ਨਿਰੁੱਤਰ ਹੋ ਗਏ, ਬਿਆਨ ਨਹੀਂ ਕਰ ਪਾਉਂਦੇ। ਤੇਰਾ ਦਾਇਰਾ ਇੰਨਾ ਵੱਡਾ ਹੈ, ਤੈਨੂੰ ਬਿਆਨ ਨਹੀਂ ਕੀਤਾ ਜਾ ਸਕਦਾ, ਭਾਵੇਂ ਕੋਈ ਸਰਸਵਤੀ ਹੈ, ਭਾਵੇਂ ਕੋਈ ਨਾਰਦ ਹੈ, ਤੇਰੀ ਬਿਆਨਬਾਜ਼ੀ, ਤੇਰੀ ਸ਼ਾਨ ਨੂੰ ਬਿਆਨ ਕਰਨਾ ਇਹ ਕਿਸੇ ਦੇ ਵੱਸ ਨਹੀਂ। ਬਿਭੁਗਤ ਪ੍ਰਭਾ ਹੈ, ਤੇਰਾ ਜਿਹੜਾ ਪ੍ਰਕਾਸ਼ ਹੈ, ਚਮਕ ਹੈ, ਸਾਰੇ ਅਸੀਂ ਭੋਗਦੇ ਹਾਂ, ਤੇਰੇ ਸਵਾਸਾਂ ਕਰਕੇ ਹੀ ਅਸੀਂ ਭੋਗ ਭੋਗ ਰਹੇ ਹਾਂ। ਜੇ ਸਵਾਸ ਹੀ ਨਹੀਂ, ਅਮੀਰੀਆਂ ਕਾਹਦੀਆਂ ਤੇ ਗਰੀਬੀਆਂ ਕਾਹਦੀਆਂ, ਸਾਹ ਹੀ ਨਹੀਂ ਤੇ ਮੰਜ਼ਲਾਂ ਸੇਜਾਂ ਕਾਹਦੀਆਂ ਤੇ ਮਹਿਲ ਕਾਹਦੇ ਤੇ ਗੱਡੀਆਂ ਕਾਹਦੀਆਂ। ਬਿਭੁਗਤ ਪ੍ਰਭਾ ਹੈ, ਸਦਾ ਹੀ ਭੁਗਤ ਭੋਗ ਰਹੇ ਹਾਂ ਤੇਰੀ ਪ੍ਰਭਾ ਕਰਕੇ ਇਹਨਾਂ ਪਦਾਰਥਾਂ ਨੂੰ, ਅਨੁਕਤ ਸਰੂਪ ਹੈ ਤੇਰਾ ਜਿਹੜਾ ਤਨ ਹੈ, ਸਰੂਪ ਹੈ, ਮਨ ਬਾਣੀ ਦਾ ਵਿਸ਼ਾ ਨਹੀਂ, ਤੈਨੂੰ ਬਿਆਨ ਨਹੀਂ ਕੀਤਾ ਗਿਆ। ਪ੍ਰਯੁਗਤ ਅਨੂਪ ਹੈ, ਵਿਸ਼ੇਸ਼ ਕਰਕੇ ਹੇ ਪ੍ਰਭੂ, ਸੋਹਣਾ ਬੜਾ ਹੈ, ਵਿਸ਼ੇਸ਼ ਕਰਕੇ ਤਾਂ ਆਖਿਆ ਵੀ ਤੇਰੇ ਵਰਗਾ ਸੁੰਦਰ ਕੋਈ ਨਹੀਂ, ਇਹ ਰੰਚਕ ਮਾਤਰ ਵੀ ਅਤਕਥਨੀ ਜਾਂ ਝੂਠ ਨਹੀਂ ਵੀ ਐਵੇਂ ਵਧਾ ਚੜਾ ਕੇ ਗੱਲ ਕੀਤੀ ਹੋਵੇ। ਕਲਗੀਧਰ ਕਹਿੰਦੇ, ਕਹਿ ਦਈਏ ਤੂੰ ਸੋਹਣਾ ਬਣਾ, ਲੱਖਾਂ ਯੂਸਫ ਤੇਰੇ ਪੈਰਾਂ ਦੀ ਮਿੱਟੀ ਚੁੰਮਦੇ ਨੇ, ਤੇਰੇ ਵਰਗਾ ਕਿਸੇ ਦਾ ਸੁੰਦਰ ਸਰੂਪ ਨਹੀਂ, ਕਿਸੇ ਵਿੱਚ ਐਸਾ ਹੁਸਨ, ਐਸਾ ਨੂਰ ਇਲਾਹੀ ਨਹੀਂ ਜੈਸਾ ਤੇਰੇ ਮਸਤਕ ਤੇ ਹੈ। ਜਾਣਦੇ ਹੋ ਨੇ ਜਿਨ੍ਹਾਂ ਨੂੰ ਦਰਸ਼ਨ ਹੋਏ ਨੇ, ਔਰ ਜਿਨ੍ਹਾਂ ਦਰਸ਼ਨ ਕਰ ਲਏ, ਬਿਆਨ ਨਹੀਂ ਫਿਰ ਵੀ ਤੂੰ। ਹੁਣ ਗੁੰਗੇ ਨੂੰ ਗੁੜ ਦੇ ਵੀ ਦਿਓ, ਨੂਰ ਤੇ ਵੱਖਰਾ, ਮੱਥੇ ਦਾ ਬਿਆਨ ਕਿੱਥੋਂ ਕਰੇਗਾ, ਜ਼ੁਬਾਨ ਹੀ ਕੰਮ ਛੱਡ ਗਈ ਤੂੰ ਸੁੰਦਰ, ਇੱਦਾਂ ਸ਼ਬਦ ਹੀ ਮੁੱਕ ਗਏ। ਮੈਂ ਫਿਰ ਪੜ੍ਹਦਿਆਂ ਤੁਸੀਂ ਸੁਣਿਆ ਹੈ, ਹਰਚੰਦ ਮੇਰੇ ਹੱਥ ਮੇ ਪੁਰਜ਼ੋਰ ਕਲਮ ਹੈ, ਸਤਿਗੁਰੂ ਕੇ ਲਿਖੂ ਵਸਬ ਕਹਾਂ ਤਾਬੇ ਰਕਵਾਲਾ। ਯਾਰ ਖਾਂ ਕਹਿੰਦਾ ਉਹਦੇ ਵਸਬ ਲਿਖਾਂ, ਅੱਲਾ ਯਾਰ ਖਾਂ ਕਹਿੰਦਾ ਉਹਦੇ ਹੁਸਨ ਤੇ ਚਾਨਣਾ ਕੀ ਪਾਵਾਂ। ਕਲਮ ਤਕੜੀ ਹੈ ਪਰ ਉਹਨੂੰ ਬਿਆਨ ਨਹੀਂ ਮੈਂ ਕਰ ਸਕਦਾ, ਕਲਗੀਧਰ ਐਸਾ ਸੁੰਦਰ ਸਰੂਪ ਹੈ, ਜਿਹੜੇ ਦਰਸ਼ਨਾਂ ਨੂੰ ਆਏ ਉਹਦੇ ਹੀ ਹੋ ਕੇ ਰਹਿ ਗਏ, ਉਹਦੇ ਵਰਗਾ ਕਿਸੇ ਦਾ ਸਰੂਪ ਨਹੀਂ ਦੁਨੀਆਂ ਦੇ ਉੱਤੇ। ਸਾਹਿਬ ਅੱਗੇ ਫੁਰਮਾਨ ਕਰਦੇ ਨੇ, ਉਹ ਜਿਹੜਾ ਪ੍ਰਭੂ ਪਰਮਾਤਮਾ ਹੈ,
चाचरी छंद रही ये चौदवा छंद आ गया है। साहिब सच्चे पातशाह कहिंदे ने अभंग है अनंग है अपेख है अलेख है। हे प्रभु अभंग आपां पिछे इहदा अर्थ करदे आए हैं नाश तो रहत है, हुण समझियो अभंग भगा तो रहत, तू इस्त्री नहीं पुरश है, तैनू गॉड कहिंदे ने खुदा कहिंदे ने, इस्त्री लिंग विच तेरा जिक्र नहीं करदे। जिवें किसे मर्द दी कोई इस्त्री है पत्नी है, गृहस्थ धर्म दे विच कोई किसे दा खसम है कोई किसे दी इस्त्री है, एदा तेरी इस्त्री माया है खसम तू है, इस्त्री लिंग नहीं तू पुरुषार्थ है। कहिंदे भगा तो रहत है, इउं साहिब कहिंदे ने अभंग है। भग दा मतलब है ऐश्वर्या, तू रंगीनियां विच नहीं डुबदा, तू अपने प्यारियां नूं सारियां दातां बख्श के भी उन्हां नूं ऐश्वर्या दे जाल तों चोगे तों विकारां दे जाल तों बचाउण वाला है। जेड़े तेरी शरणी आए ने हे प्रभु खट भग संपन्न, भगवान दे ए लक्षण ने, छे भगा छे भग ओ संपन्न है, छे उदे विच गुण ने, ये छे जेदे विच गुण ने खट भग संपन्न ओ है भगवान, तू इना छेयां तों भी रहता है, तैनू इना गुणा दी लोड़ नहीं, ये गुण तू बनाउण वाला है, ये गुण भी तू ही बख्शे ने लोकां नू, फिर उन्हां नू भगवान दियां उपाधियां देण वाला है। अभंग है भगां तो रहत, इना खट भगां तो वखरा है, सब भगवान पीर पैगंबर तेरे बनाए हुए ने, नाश तो रहत है अनंग है, अंगां तो भी परे हैं, साडे वांगू तेरे अंग भी नहीं, अपेख है साडे वांगू लिबासा नाल भेखा नाल भी नहीं बजा, हर भेख दे विच समाया है अलेख है। फिर जदों अंग ही कोई नहीं ते कर्म की करेगा ते तेरे लेख की लिखे कोई, वो लेख दे चित्र गुप्त उन्हां दे लिखदे ने जिन्हां दा अंग है शरीर है चंगे माड़े कर्म करन, तेरा अंग ही कोई नहीं तेरा लेख लिखे कौन, लेख तेरा चित्र नहीं बनता, तेरे चंगे शुभ अशुभ कर्म नहीं लिखे जाते, अभरम है अकर्म है अनाद है जुगाद है, भरमा तो रहत है, शरीरक कर्मा तो रहत है, दुनिया दे आद तो मौजूद है जुगाद, किन्ने जोग ने चार ने ना सत जुग त्रेता दुआपर ते कल जुग, जुगाद जुगां दी चौंकड़ी तो भी पहलां दा है, इन्हां नूं भी पहलां दा है, पता ही कोई नहीं कदों दा है, अजे है अबे है अभूत है अतूत है। अजय अज दा जेड़ा मतलब है ना, अज दा मतलब है ब्रह्म, ब्रह्मे नूं जितन वाला है, अज दा मतलब है लक्ष्मी, लक्ष्मी नूं जितन वाला है, अज दा जेड़ा मतलब है वो वाचक है, साहिब कहिंदे ने अज वर्तमान अज भी मौजूद है, अजय ना मरन वाला, मौत नू जितया जिन्ने, और जिन्ने मौत नू जितया उते पिछे भी सी ते अज भी है। अगे कहिंदे ने अभय है, अभय भी अज दा ही वाचक है, अभय अभी हुणे जिहड़े तैनू याद करदे ने अभय हैं, उन्हां लई हाजर नाजर है, हुण वी उन्हां नू देखदा है, हुण वी उन्हां नू दर्शन दिंदा है, जां समझ लिओ अजय जितण तो रहत, अभय अविनाशी रूप, मरदा नहीं तू, अभूत है साडे वांगू पंजां तत्तां तों मिट्टी आदकां तों नहीं बनिया, साडे वर्गी तेरी बणतर नहीं, अतूत है मूर्खताई तो रहत है, दुनिया दे ऐशो परस्ती दे साधना तो उपराम है, वखरा रहिंदा है अनाश है उदास है।
ਹੂੰ।